सारासर धाम की जय। खाटू नरेश की जय। तीन बार धारी की जय। जय श्री श्याम। असी शिवम जी पंकज जी नाल थर्ड टाइम जा रहे हैं। हर चीज वालों बहुत एवन। खाटू श्याम भी गए हैं, वृंदावन भी गए हैं और सालासर भी गए हैं। हर चीज वालों रहना पीना खाना पीना हर चीज वालों और इन्हों का बोलचाल हर चीज एवन है। इन्हों फैसिलिटीज बहुत देंगे है। टाइम टू टाइम प्रॉपर पानी का अरेंजमेंट है, खान पीन का अरेंजमेंट है, प्रॉपर खाना देंगे। ईवन के आप सर्व कर लग जाते जो तो डिनर वगैरह लंच से करते हैं ना, प्लेटा ले लैके खुद घूम रहे हैं अपने। तो एक बार जरूर रिकमेंड करांगे कि जरूर आओ, एक्सपीरियंस लेना चाहिए लाइफ विच। बल्कि मैं तो इन्हों भी कह रही अपने हसबैंड को कि नैक्सट टाइम वृंदावन भी जरूर आवेंगे असं इन्हों। इन्हों लंबी उम्र देन, तंदुरुस्ती देन और ये हमेशा वधदे फुलदे रहन, इदा ही यात्रा लजाते रहन और इदा ही सानू लजाते रहन और जिवें भगत दे चेहरे ते लाली हैं हमेशा इदा ही रहन और एक परिवार एक संगठन की तरह रहन। एक महीने च दूसरी यात्रा है मतलब मेरी दूसरी यात्रा। हाँ, जो शिव जी और पंकज जी का कार्य है ये बहुत सराहनीय है। ये ब्लेसिंग्स हैं, भगवान की ब्लेसिंग के कारण ही इतने व्यस्त शहर में से लोगों को समय देना और उनको सर्विस देना अपने आप में अद्भुत कार्य है। पंकज और शिव जी के इस कार्य को आशीर्वाद है और आने वाले समय में दो बसें तो जा रही हैं, इनकी ब्लेसिंग के कारण ये बसें 20 बसें जाएंगी। सो 27 सितंबर की जड़ी डेट है वो आ चुकी है। शिवम जी ते पंकज जी हर महीने की तरह इस बार फिर जड़ा खाटू श्याम लेके जा रहे हैं। तो संगत तुसी देख सकते हो किस तरीके नाल बसा जड़ियाँ हर बार दो लेके जाते हैं, तो तीजी की तैयारी कर चुके हैं क्योंकि लगातार जो भगत ने वो वधदे जा रहे हैं। तो तस्वीर देख सकते हो कि किवें बस जी सारी फुल हुई है। खाटू श्याम सालासर तो इच्छा पूर्ति बालाजी मंदिर जो दर्शन कराने जाते तो संगत मेरे ना मौजूद गलबात करते। मैम कितों आए हो? लुधियाने तो ही आए हैं। ਤੁਹਾਡੇ ਚੈਨਲ ਤੇ ਐਡ ਦੇਖੀ ਸੀ ਇਹਨਾਂ ਦੀ ਪਹਿਲੀ ਵਾਰ ਤੇ ਅਸੀਂ ਫਸਟ ਟਾਈਮ ਜਾ ਰਹੇ ਹਾਂ ਇਹਨਾਂ ਦੇ ਨਾਲ। ਫਸਟ ਟਾਈਮ ਚੱਲੇ ਜੀ? ਹਾਂਜੀ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਵੀ ਧਾਰਮਿਕ ਸਥਾਨ ਹੈ? ਬਹੁਤ ਅੱਛਾ ਲੱਗ ਰਿਹਾ ਸੀ, ਬਹੁਤ ਦੇਰ ਤੋਂ ਜਾਣਾ ਚਾਹੁੰਦੇ ਸੀ ਤੇ ਬਸ ਰਸਤਾ ਬਣ ਗਿਆ ਦੇਖ ਕੇ ਜਾਣ ਦਾ। अच्छा, फैसिलिटीज़ वगैरह की गल करिए जिम्मे वीडियोज़ के देखिया है ना, उस तरह की लग रही है हूँ तक तुसी वैसे पहली बार चले हो? हाँ जी, असं एड सुनिया सीगा कि एसी बस होएगी, कंफर्टेबल है, सब कुछ अच्छा है। बाकी अगे जावे देखते हैं बाकी अरेंजमेंट। ठीक है सर, कितों आए? ਅਸੀਂ ਡੁਗਰੀ ਤੋਂ ਆਏ ਹਾਂ ਜੀ। ਸਰ ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਧਾਰਮਿਕ ਸਥਾਨ? ਬਹੁਤ ਵਧੀਆ ਲੱਗ ਰਿਹਾ, ਮੈਂ ਪਹਿਲੀ ਵਾਰੀ ਜਾ ਰਹੇ ਹਾਂ, ਬਾਬਾ ਜੀ ਨੇ ਬੁਲਾਇਆ ਤੇ ਉਮੀਦ ਹੈ ਕਿ ਸਭ ਠੀਕ ਰਹੇਗਾ ਅੱਗੇ ਤੋਂ। ਪਰਿਵਾਰ ਦੇ ਨਾਲ ਚੱਲੇ? ਹਾਂ ਪਰਿਵਾਰ ਦੇ ਨਾਲ ਚੱਲੇ ਹਾਂ ਜੀ। ਤੇ ਕਿੰਨੇ ਲੋਕ ਤੁਹਾਡੇ ਨਾਲ ਜਾ ਰਹੇ ਨੇ? ਅਸੀਂ ਦੋ ਲੋਕ ਹੋਰ, ਦੋ ਤਾਂ ਮੇਰੇ ਫੈਮਿਲੀ ਮੈਂਬਰ ਹੈ ਤੇ ਤਿੰਨ ਮੇਰੇ ਬ੍ਰਦਰ ਇਨ ਲਾਅ ਵਗੈਰਾ। ਟੋਟਲ 6 ਮੈਂਬਰ। ਹਾਂ ਮੈਂ ਇਹਨਾਂ ਦੇ ਨਾਲ ਹੀ ਜਾ ਰਹੀ ਹਾਂ, ਇਹਨਾਂ ਦੀ ਵਾਈਫ ਆ। ਤੁਸੀਂ ਵੀ ਪਹਿਲੀ ਵਾਰੀ ਜਾ ਰਹੇ ਹੋ? ਹਾਂ ਫਸਟ ਟਾਈਮ ਜਾ ਰਹੀ ਹਾਂ। ਕਿਵੇਂ ਦਾ ਲੱਗ ਰਿਹਾ? ਬਹੁਤ ਅੱਛਾ ਲੱਗ ਰਿਹਾ, ਬੁਲਾਇਆ ਉਹਨਾਂ ਨੇ ਤਾਂ ਜਾ ਰਹੇ ਹਾਂ ਬਸ। ਅੱਛਾ ਸਭ ਅੱਗੋਂ ਦੇਖੋ। ਅਸੀਂ ਸ਼ਿਵਮ ਜੀ ਪੰਕਜ ਜੀ ਨਾਲ ਥਰਡ ਟਾਈਮ ਜਾ ਰਹੇ ਹਾਂ। ਹਰ ਚੀਜ਼ ਵੱਲੋਂ ਬਹੁਤ ਏਵਨ, ਬਹੁਤ ਜ਼ਿਆਦਾ ਵਧੀਆ ਇਹਨਾਂ ਦੇ ਨਾਲ ਟ੍ਰਿਪ ਰਹਿੰਦਾ। ਤੁਸੀਂ ਤਾਂ ਤੀਜੀ ਵਾਰੀ ਜਾ ਰਹੇ ਹੋ, ਕਿੱਥੇ ਕਿੱਥੇ ਲੈ ਕੇ ਜਾਂਦੇ ਨੇ? ਵੀ ਕਹਿੰਦੇ ਵੀ ਕਾਫੀ ਦੋ ਤਿੰਨ ਜਗ੍ਹਾਵਾਂ ਤੇ ਲੈ ਕੇ ਜਾਂਦੇ ਨੇ। ਖਾਟੂ ਸ਼ਾਮ ਵੀ ਗਏ ਆ, ਵਰਿੰਦਾਵਨ ਵੀ ਗਏ ਆ ਔਰ ਸਾਲਾਸਰ ਵੀ ਗਏ ਆ। ਹਰ ਚੀਜ਼ ਵੱਲੋਂ ਰਹਿਣਾ ਪੀਣਾ ਖਾਣਾ ਪੀਣਾ ਹਰ ਚੀਜ਼ ਵੱਲੋਂ ਔਰ ਇਹਨਾਂ ਦਾ ਬੋਲਚਾਲ ਹਰ ਚੀਜ਼ ਏਵਨ ਹੈ ਇਹਨਾਂ ਦੀ। अच्छा, बहुत सारे लोग जड़े ने धार्मिक स्थानों के दर्शन करना चाहते हैं भी किसी कारण कारण नहीं जा सकते, तो लगता नहीं कि भी एक जो उपराला करते हैं भी सारे इकट्ठे होके भी अलग अलग परिवार एक परिवार वांगू जाता है? बिल्कुल, परिवार की तरह है। तो ता ही असी लेडीज कलियां जा रही वा और बहुत अच्छा एक परिवार का माहौल ही है। हाँ जी मैम, की बिल्कुल एवन गुड, वेरी गुड, एक्सेलेंट। नहीं मैं सेकंड टाइम जा रही हूं। सेकंड टाइम चल रहे हो? पहला वृंदावन गए सी, हुन इथे खाटू श्याम जा रहे हैं। फैसिलिटीज वगैरह किस तरह दी कर? वेरी गुड, एक्सेलेंट, ताई जा रहे हैं। सर अपा फिरोजपुर तो जा रहे हैं जी, ते फेसबुक दे भी देखा सी, कुछ फ्रेंड ने भी रेफर किया, ते मैं क्या फर्स्ट टाइम जा रहे हैं। बाकी परमात्मा ने बुला लिया ही साडे लई सब तो वधिया, बाकी जावांगे ते वापसी रिव्यू। अच्छा सर, वैसे जो गल करिए कल जाते हैं आप काफ़ी खर्चा लग जाता है ना, भी उस तो बाद भी काफ़ी जगह स्टे करना रुकना लगता नहीं कि उन्होंने चीज़ों नो ये चीज़ मतलब वधिया उपराला करते? सर देखो एवें पब्लिक तो जुड़ी नहीं हुई, हूँ असी भी देख के ही आए हैं कि भी हूँ जावे वापसी आवेंगे, बिल्कुल और रिव्यूज़ भी होंगे
बट वैसे देखो ये चीज़ा मैं इस चीज़ को अपन नहीं मानते बट जो परमात्मा ने बुला ही लिया ना ये सब तो वड्डी गल है जो मतलब जे बाला जी ने बुलाया मैं लगता मैं 10 साल बाद जा रहा जी फिरोजपुर तो मैं बस से ही गया सीगा बट हूँ सैकेंड विजिट मेरी जी परमात्मा ने बुलाया वो इतों बुलाया जी लुधियाने वाल की बुलाया है बाकी देखो हूँ कि पता वृंदावन का भी सफर इतों शुरू हो जी नैक्सट टाइम वृंदावन का भी असी जाना है कार्तिक मास से असी जाना है बाकी वो भी देखते हैं तुम भी चले हो कितने चले हो खाटू श्याम शाला से कितना लग रहा है कित गए उ जाके की करोगे दर्शन करेंगे बोल जय श्री श्याम जय बालाजी महाराज बालाजी महाराज की ताली जयकारा जय श्री बालाजी जय श्री खाटू श्याम महाराज जी बड़ा अच्छा इन्हों का अरेंजमेंट है असी 15-20 दिन पहला इन्हों नाल ही 12 तरीक न गए से वृंदावन उत्थे बड़ा इंजॉय किया बड़ा अच्छा लग्या इस करके हम 15 दिन बाद असं फिर श्री खाटू श्याम जी तो वाला जी जा रहे हैं उम्मीद है पूरा आनंद मानेंगे पूरा इंजॉय करांगे ये बड़े कोऑपरेटिव ने बड़ा अच्छा पैसेंजर का ख्याल रखते ने भगतों वांगर पूरा ट्रीट करते ने दे आर वेरी नाइस एंड कोऑपरेटिव एंड हेल्पिंग हर बार जाते उन्होंने जाके कहते कीर्तन भी होंगे सारा कुछ होंगे भी बस के भी कीर्तन होंगे जाता हाँ जी हाँ जी हाँ जी बस के भेटा चल रही हैं भजन चल रहे हैं धार्मिक जो भी गाने चलते ने संगत इंजॉय कर दें कीर्तन होंगे पूरा स्टीरियो सिस्टम भी सारा इन्होंने नाल होंगे बाकी भगतों की कहूँ बाकी भगतों ये कहोंगे कि इन्होंने नाल रल जाओ तो अपना इंजॉय करो मतलब मिनीम कॉस्ट के मैक्सीम बेनीफिट दे रहे हैं तो आम पॉसीबल नहीं है तुम जो कल इंडिविजुअल जाओगे यू कैन नॉट इंजॉय सच थिंग्स क्योंकि प्रोफेसनल ने इन्हों पता है कितने की चीज़ दिखानी है तो वह प्रोपर चीज़ फिर दिखाते हैं प्रोपर टाइम प्रोपर समा सारा इन्हों पता है मंदिरों बारे भी सारा पता है आम बंदा जाके इन्ना इंजॉय नहीं कर सकता मैं ये कहूँगा हाँ जी जो ये कह रहे हैं वो तो सहमत हाँ तो शिवम अरोड़ा जी तो पंकज भराटी जी का बहुत विवर अच्छा है हाँ जी खाटू श्याम जाने कितने कितने जाने दर्शन करने खाटू श्याम जो पहला असं जाके आए हैं वृंदावन तो सानू बहुत अच्छा लगे फर्स्ट एक्सपीरियंस इन्हों के नाल तो असं जल्दी किसी तो सैटिस्फाइड नहीं होंगे पर इन्हों तो असं हो गए इसलिए आफ्टर 12 डेज असं फिर तो प्रोग्राम बना लिया क्योंकि बहुत कंफर्टेबल जर्नी आ बहुत कोऑपरेटिव आ बहुत सुनते हैं ध्यान हर एक गल मतलब टॉलरेंस बहुत ज़्यादा जी फैसिलिटीज बहुत देंगे टाइम टू टाइम प्रॉपर पानी का अरेंजमेंट है खान पीन का अरेंजमेंट है प्रॉपर खाना देंगे ईवन के आप सर्व कर लग जाते जो डिनर वगैरह लंच अ करते हैं ना प्लेटा लै लैके खुद घूम रहे अपने तो कदे कद खीदे नहीं गुस्से च नहीं आते मतलब बहुत अच्छा लग्या और सानू जिस तरीके लगता इन्हों का जो बिहेवियर है ना डैट इज़ वेरी गुड और चीप एंड बेस्ट मतलब इन्ने के कितने घूमन कला बंदा जाए नहीं मैनेज कर सकता तो मैं कहनी है बहुत राइज कर ज़्यादा तो ज़्यादा लोग इन्होंने जुड़न ठीक है जी ओके लुधियाने तो ही बहुत अच्छा लग रहा है बहुत एक्साइटेड है तो मतलब एक क्यूरियोसिटी है कि अच्छा रहेगा और मज़ा आएगा तो मैम होर जो व्यूअर्स ने जो भगत साढ़े जाना चाहते ने तो उन्होंने की कहोगे कि एक बार तो जरूर जाओ तो एक बार जरूर रिकमेंड करांगे कि जरूर आओ एक्सपीरियंस लेना चाहिए लाइफ विच बल्कि मैं तो इन्होंने भी कह रही सी अपने हसबैंड कि नेक्स्ट टाइम वृंदावन भी जरूर आवांगे असं इन्हों तो जुड़ांगे हूँ इन्हों हमेशा ही फैसिलिटीज़ की बड़ी खासियत रहती है फैसिलिटीज़ की हाँ असी व्यूज़ देखे है बट देखो जा रहे हैं हले फर्स्ट टाइम हले बैठे हैं ठीक है जावांगे तो रिव्यूज़ भी देवांगे फिर हो बस पहली यात्रा असं वृंदावन गए थे इन्हों है ना तो हूँ दूसरी यात्रा हूँ असं खाटू श्याम जी जा रहे हैं सालासर जी जा रहे हैं तो बहुत वधिया ले जाते हैं सत्संग करते आप सब भी करते हैं और बहुत वधिया लै गए सी धर्मशाला अच्छी सी असी प्रेमानंद महाराज के दर्शन किए बहुत वधिया लग्या तो इन्नी जल्दी सोचा नहीं सी इन्हां नाल जावांगे तो बस खाटू श्याम जी ने बुला लिया मतलब हर बार तुसी जांदे ही जांदे हो कई भगत इस तरह के भी ने जिहड़े वृंदावन खाटू श्याम हर महीने जाते हैं तो तुसी भी रिपीटेड हर बार जांदे ही हो ना हर बार ये सेकंड टाइम जा रहे हैं एक बार वृंदावन एक बार इधर एक महीने च दूसरी यात्रा है मतलब मेरी दूसरी यात्रा हाँ इन्नी जल्दी प्लैन कितना कर लेंगे
ਪਤਾ ਨਹੀਂ ਹੈ ਪਰਮਾਤਮਾ ਨੇ ਕੁਛ ਬਲੈਸ ਕੀਤਾ ਹੋਏਗਾ ਔਰ ਸੋਚ ਰਹੇ ਸੀ ਘਰੋਂ ਕਿਸ ਤਰ੍ਹਾਂ ਕਹਿਣਾ ਪਰ ਘਰਦਿਆਂ ਨੇ ਕੁਛ ਕਿਹਾ ਹੀ ਨਹੀਂ ਬਹੁਤ ਅੱਛਾ ਲੱਗਿਆ ਘਰਦਿਆਂ ਨੂੰ ਮੈਂ ਸਾਨੂੰ ਖੁਦ ਨੂੰ ਬੜਾ ਅੱਛਾ ਲੱਗਿਆ ਅਸੀਂ ਅਰਦਾਸ ਲਗਾਤੀ ਸੀ ਵੀ ਜੇ ਹਾਰੇ ਕੇ ਸਹਾਰੇ ਖਾਟੂ ਸ਼ਾਮ ਜੀ ਨੇ ਬੁਲਾਉਣਾ ਤਾਂ ਬੁਲਾ ਲੈਣਗੇ ਬੁਲਾ ਲਿਆ ਤੇ ਉਹਨਾਂ ਨੇ ਬੁਲਾ ਲਿਆ ਖੁਸ਼ੀ ਆ ਖੁਸ਼ੀ ਵੀ ਹੈ ਐਕਸਾਈਟਿਡ ਵੀ ਹੈਗੀ ਆ ਜਾਣ ਵਾਸਤੇ ਤਾਂ ਜੈ ਸ਼੍ਰੀ ਰਾਧੇ ਇਹ ਮੇਰੀ ਫਰੈਂਡ ਹੈ ਇਹ ਵੀ ਨਾਲ ਚੱਲ ਰਹੀ ਆ ਹਾਂਜੀ ਮੈਮ ਕੀ ਕਹਿਣਾ ਪਹਿਲਾਂ ਗਏ ਹੋ ਤੁਸੀਂ ਮੈਂ ਨਹੀਂ ਮੈਂ ਫਸਟ ਟਾਈਮ ਜਾ ਰਹੀ ਹਾਂ ਉਹ ਵੀ ਮੈਨੂੰ ਇਹਨਾਂ ਨੇ ਹੀ ਪ੍ਰੇਰਿਤ ਕੀਤਾ ਕਿ ਵੀ ਬਹੁਤ ਅੱਛਾ ਲੈ ਕੇ ਜਾਂਦੇ ਆ ਬੜਾ ਅੱਛਾ ਅਰੇਂਜਮੈਂਟ ਹੈ ਉੱਥੇ ਤੇ ਮੈਂ ਕਿਹਾ ਚਲੋ ਸ਼ਾਇਦ ਖਾਂਡੂ ਸ਼ਾਮ ਨੂੰ ਨਹੀਂ ਹਲੇ ਤਾਂ ਮੈਂ ਜਸਟ ਆ ਕੇ ਹੀ ਬੈਠੀ ਹਾਂ ਹਲੇ ਮੈਂ ਕੁਛ ਨਹੀਂ ਕਹਿ ਸਕਦੀ ਜਸਟ ਆ ਕੇ ਹੀ ਬੈਠੀ ਹਾਂ ਲੱਗ ਰਿਹਾ ਕਿ ਵੀ ਜਿਵੇਂ ਹਾਂ ਪਰ ਐ ਲੱਗ ਰਿਹਾ ਕਿ ਸਾਰੇ ਨੋਨ ਚ ਹੀ ਹੈ ਵੀ ਆਪਣੇ ਫੈਮਿਲੀ ਦੀ ਤਰ੍ਹਾਂ ਹੀ ਲੱਗ ਰਹੇ ਆ ਬਾਕੀ ਅਗਲਾ ਐਕਸਪੀਰੀਅੰਸ ਵੀ ਲੱਗਦਾ ਅੱਛਾ ਹੀ ਹੋਊਗਾ ਪਿੰਡ ਲੋ ਇਹ ਫਸਟ ਟਾਈਮ ਜਾ ਰਹੇ ਆ ਇਹ ਵੀ ਸੈਕਿੰਡ ਟਾਈਮ ਜਾ ਰਹੇ ਆ ਇੱਕ ਹੋਰ ਹੈ ਦੋ ਜਣੇ ਵੀ ਫਸਟ ਟਾਈਮ ਜਾ ਰਹੇ ਆ ਬਾਕੀ ਇਹ ਅਰਦਾਸ ਜ਼ਰੂਰ ਹੈ ਇੱਕ ਤਾਂ ਪੰਕਜ ਭਈਆ ਦੀ ਬੇਟੀ ਜਲਦੀ ਠੀਕ ਹੋਏ ਓਪਰੇਟ ਹੋ ਜਾਏ ਔਰ ਛੁੱਟੀ ਹੋਏ ਅਗਲੀ ਵਾਰੀ ਯਾਤਰਾ ਭਈਆ ਨਾਲ ਜਾਈਏ ਬਾਕੀ ਇਹੀ ਪ੍ਰਾਰਥਨਾ ਹੈ ਬਿਹਾਰੀ ਜੀ ਤੋਂ ਵੀ ਰਾਧਾ ਰਾਣੀ ਤੋਂ ਵੀ ਔਰ ਖਾਟੂ ਸ਼ਾਮ ਜੀ ਸਾਲਾਸਰ ਸਭ ਤੋਂ ਕਿ ਇਹਨਾਂ ਨੂੰ ਲੰਬੀ ਉਮਰ ਦੇਣ ਤੰਦਰੁਸਤੀ ਦੇਣ ਔਰ ਇਹ ਹਮੇਸ਼ਾ ਵੱਧਦੇ ਫੁੱਲਦੇ ਰਹਿਣ ਇੱਦਾਂ ਹੀ ਯਾਤਰਾ ਲਿਜਾਉਂਦੇ ਰਹਿਣ ਔਰ ਇੱਦਾਂ ਹੀ ਸਾਨੂੰ ਲਿਜਾਉਂਦੇ ਰਹਿਣ ਔਰ ਜਿਵੇਂ ਭਗਤਾਂ ਦੇ ਚਿਹਰੇ 'ਤੇ ਲਾਲੀਆਂ ਹਮੇਸ਼ਾ ਇੱਦਾਂ ਹੀ ਰਹਿਣ ਔਰ ਇੱਕ ਪਰਿਵਾਰ ਇੱਕ ਸੰਗਠਨ ਦੀ ਤਰ੍ਹਾਂ ਰਹਿਣ ਬਸ ਔਰ ਇਹੀ ਅਰਦਾਸ ਹੈ ਬਸ ਇਹ ਸਾਰੇ ਹੱਸਦੇ ਖੇਡਦੇ ਜਾਈਏ ਹੱਸਦੇ ਖੇਡੇ ਔਰ ਬੜਾ ਅੱਛਾ ਐਕਸਪੀਰੀਅੰਸ ਰਿਹਾ ਐਸੀ ਕਰਕੇ ਹੀ ਸ਼ਾਇਦ ਦੂਜੀ ਵਾਰੀ ਜਲਦੀ ਜਲਦੀ ਬਣ ਗਿਆ ਜੀ ਬਿਲਕੁਲ ਹਾਂ ਬੋਲ ਖਾਟੂ ਸ਼ਾਮ ਜੀ ਜੈ ਹਾਂਜੀ ਸਰ ਕੀ ਕਹਿੰਦੇ ਜੋ ਜੀ ਸ਼ਿਵਮ ਜੀ ਔਰ ਪੰਕਜ ਜੀ ਦਾ ਕਾਰਜ ਹੈ ਬਹੁਤ ਸਰਾਹਨੀ ਹੈ ਜੇ ਬਲੈਸਿੰਗਸ ਹੈ ਭਗਵਾਨ ਕੀ ਬਲੈਸਿੰਗ ਦੇ ਕਾਰਨ ਹੀ ਇਤਨੇ ਵਿਅਸਤ ਸ਼ਹਿਰ ਮੇਂ ਸੇ ਲੋਕੋਂ ਕੋ ਸਮੇਂ ਦੇਣਾ ਔਰ ਉਨਕੋ ਸਰਵਿਸ ਦੇਣਾ ਆਪਣੇ ਆਪ ਮੇਂ ਅਦਭੁਤ ਕਾਰਜ ਹੈ ਪੰਕਜ ਔਰ ਸ਼ਿਵਮ ਜੀ ਇਸ ਕਾਰਜ ਕੋ ਆਸ਼ੀਰਵਾਦ ਹੈ ਔਰ ਆਉਣ ਵਾਲੇ ਸਮੇਂ ਮੇਂ ਦੋ ਬੱਸੇ ਤੋਂ ਜਾ ਰਹੀ ਹੈ ਇਨਕੀ ਬਲੈਸਿੰਗ ਕੇ ਕਾਰਨ ਜੇ ਬਸੇ 20 ਬਸੇ ਜਾਏਂਗੀ ਕਿਉਂਕਿ ਇਨਕੇ ਮਨ ਮੇਂ ਕੋਈ ਐਸਾ ਨਹੀਂ ਕਿ ਹਮ ਕੋਈ ਵਪਾਰ ਕਾ ਸਾਧਨ ਕਰ ਰਹੇ ਹੈ ਬਸ ਲੋਕੋਂ ਕੋ ਸਾਲਾਸਰ ਬਾਲਾਜੀ ਬਾਂਕੇ ਬਿਹਾਰੀ ਬਰਸਾਨਾ ਹਰ ਜਗ੍ਹਾ ਉਨਕੋ ਦਰਸ਼ਨ ਕਰਵਾਉਣਾ ਉਨਕਾ ਸਭਸੇ ਬੜਾ ਯਹੀ ਮਨ ਕੀ ਇੱਛਾ ਹੈ ਔਰ ਜੇ ਭਗਵਾਨ ਉਨਕੀ ਇੱਛਾ ਪੂਰੀ ਕਰ ਵੀ ਰਹੇ ਹੈ ਔਰ ਬਹੁਤ ਜਲਦੀ ਔਰ ਵੀ ਜ਼ਿਆਦਾ ਪੂਰੀ ਕਰੇਂਗੇ ਅੱਛਾ ਬਾਲਾਜੀ ਯਾਤਰਾ ਜੋ ਟਰੈਵਲ ਇਨਕੀ ਹੈ ਉਹ ਲਗਾਤਾਰ ਪਰਿਵਾਰ ਵਧਦਾ ਜਾ ਰਿਹਾ ਲੱਗ ਰਿਹਾ ਐਸਾ ਕਿਉਂਕਿ ਸਰਵਿਸ ਬਹੁਤ ਅੱਛੀ ਹੈ ਇਹਨੇ ਅਬ ਸਾਲਾਸਰ ਬਾਲਾ ਜਾਣਾ ਹੈ ਵਹਾਂ ਪੇ ਜਿਤਨੇ ਵੀ ਰੂਮ ਹੈ ਪ੍ਰੋਪਰ ਸਾਰੀ ਫੂਡ ਕੀ ਵਿਵਸਥਾ ਹੈ ਖਾਣੇ ਕੀ ਵਿਵਸਥਾ ਹੈ ਪਾਣੀ ਕੀ ਵਿਵਸਥਾ ਹੈ ਰਹਿਣੇ ਕੀ ਵਿਵਸਥਾ ਹੈ ਤੋ ਜਬ ਲੋਕੋਂ ਕੋ ਚੀਜ਼ ਅੱਛੀ ਲੱਗੇਗੀ ਤੋ ਨੈਚੁਰਲੀ ਵੋ ਦੁਬਾਰਾ ਰਿਪੀਟ ਕਰੇਂਗੇ ਉਸ ਚੀਜ਼ ਕੋ ਹਮ ਵੀ ਰਿਪੀਟ ਹੈ ਹਮ ਰਿਪੀਟ ਜਾ ਰਹੇ ਹੈ ਉਸਕੇ ਬਾਅਦ ਨੈਕਸਟ ਫੀਲਡ ਹਮ ਜਾਏਂਗੇ ਕਿਉਂਕਿ ਸਰਵਿਸ ਬਹੁਤ ਅੱਛੀ ਹਿੰਦੀ ਅੱਛਾ ਕਮੈਂਟ ਸੈਕਸ਼ਨ ਮੇਂ ਬਹੁਤ ਸਾਰੇ ਲੋਕੋਂ ਕਾ ਅਭੀ ਅਯੋਧਿਆ ਜਾਂ ਫਿਰ ਔਰ ਵੀ ਜਗ੍ਹਾਓਂ ਕੇ ਉਹ ਪਲਾਨ ਆਤੇ ਕਿ ਹਮੇ ਵਹਾਂ ਲੈ ਕੇ ਚਲੋ ਲੱਗਤਾ ਕਿ ਆਨੇ ਵਾਲੇ ਟਾਈਮ ਮੇਂ ਸ਼ਿਵਮ ਜੀ ਔਰ ਪੰਕਜ ਜੀ ਮੇਰੀ ਬਾਤ ਹੋਈ ਥੀ ਕਹਤੇ ਲੈ ਕੇ ਜਾਏਂਗੇ ਉਹਨਾਂ ਨੇ ਬੋਲਾ ਥਾ ਕਿ ਹਮਾਰੀ ਬਹੁਤ ਹੀ ਜਲਦੀ ਪਲੈਨਿੰਗ ਹੋ ਰਹੀ ਹੈ ਕਿ ਅਯੋਧਿਆ ਧਾਮ ਵੀ ਜਾਏਂਗੇ ਔਰ ਵੀ ਜਹਾਂ ਜਹਾਂ ਜੈਸੇ ਲੋਕੋਂ ਕੇ ਰਿਵਿਊਜ਼ ਆਏਂਗੇ ਤੋ ਹਮ ਵਹਾਂ ਪੇ ਯਾਤਰਾ ਆਪਣੀ ਲੈ ਕੇ ਜਾਏਂਗੇ ਜੈ ਸ਼੍ਰੀ ਮੈਂ ਇਹਨਾਂ ਦੇ ਨਾਲ ਤੀਸਰੀ ਵਾਰੀ ਜਾ ਰਿਹਾ ਕਿਉਂਕਿ ਸਰਵਿਸਿਜ਼ ਬਹੁਤ ਵਧੀਆ ਵਾ ਰਹਿਣ ਦਾ ਖਾਣ ਪੀਣ ਦਾ ਬਹੁਤ ਵਧੀਆ ਵਾ ਅਤੇ ਕੋਈ ਪ੍ਰੋਬਲਮ ਨਹੀਂ ਹੁੰਦੀ ਰੈਕਮੈਂਡ ਕਰੂੰਗਾ ਕਿ ਸਾਰੇ ਜਣੇ ਇੱਕ ਵਾਰੀ ਟਰਾਈ ਜ਼ਰੂਰ ਕਰਨ ਬੱਸ ਦੇ ਵਿੱਚ ਕਹਿੰਦੇ ਕੀਰਤਨ ਕਰਦੇ ਜਾਂਦੇ ਵੀ ਪਤਾ ਨਹੀਂ ਲੱਗਦਾ ਕਦੋਂ ਸਫ਼ਰ ਮੁੱਕ ਜਾਂਦਾ ਟਾਈਮ ਦਾ ਪਤਾ ਨਹੀਂ ਲੱਗਦਾ ਇਹ ਗੱਲ ਠੀਕ ਹੈ ਬਹੁਤ ਵਧੀਆ ਟਾਈਮ ਪਾਸ ਹੁੰਦਾ ਵਾ ਰਾਤ ਨੂੰ ਮਤਲਬ ਨੀਂਦ ਨਹੀਂ ਆਉਂਦੀ ਵਧੀਆ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਮਤਲਬ ਸਾਰੇ ਪਾਸੇ ਨਾਲ ਹੈਲਪਫੁੱਲ ਨੇ ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ ਹੈਗੀ ਮਤਲਬ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਨਾਲ ਖੜੇ ਹੈ ਹਾਂਜੀ ਸਰ ਕੀ ਕਹਿਣਾ ਚਾਹੋਗੇ ਮੈਂ ਪਹਿਲੀ ਵਾਰ ਚੱਲਿਆ ਜੀ ਸਰ ਕਿਵੇਂ ਦਾ ਲੱਗ ਰਿਹਾ ਫਿਰ ਤਾਜਮਹਿਸਤਾਨ ਜਾ ਉੱਥੇ ਜਲ ਕੇ ਦੇਖ ਰਹੇ ਹਾਂ ਸੁਣਿਆ ਨਾਮ ਸੁਣਿਆ ਤਾਂ ਵਧੀਆ ਲੱਗੇਗਾ ਆਉਣ ਵਾਲੇ ਟਾਈਮ ਫੈਸਿਲਿਟੀਜ਼ ਹੁਣ ਤੱਕ ਦੀਆਂ ਕਿਸ ਤਰ੍ਹਾਂ ਦੇ ਲਈ ਮੈਂ ਪਹਿਲੀ ਵਾਰ ਜਾ ਰਿਹਾ ਜੀ ਹਲੇ ਜੋ ਅੱਛਾ ਦਿਖ ਰਿਹਾ ਜੋ ਮਾਹੌਲ ਦਿਖ ਰਿਹਾ ਬਹੁਤ ਵਧੀਆ ਲੱਗ ਰਿਹਾ ਜੈ ਸ਼੍ਰੀ ਸ਼ਾਮ 27 ਸਤੰਬਰ ਦੀ ਉਡੀਕ ਹਰ ਕਿਸੇ ਨੂੰ ਸੀ 27 ਸਤੰਬਰ ਆ ਚੁੱਕਾ ਹੈ ਤੁਹਾਨੂੰ ਕੁਝ ਦਿਨ ਪਹਿਲਾਂ ਇੱਕ ਵੀਡੀਓ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਸ਼ਿਵਮ ਜੀ ਅਤੇ ਪੰਕਜ ਜੀ ਖਾਟੂ ਸ਼ਾਮ ਬਾਲਾ ਜੀ ਇੱਛਾ ਪੂਰਤੀ ਮੰਦਰ ਜਿਹੜਾ ਲੈ ਕੇ ਜਾਣ ਦੀ ਗੱਲ ਕਰ ਰਹੇ ਸੀ ਪਰ ਅੱਜ ਉਹ ਬੱਸਾਂ ਤੁਸੀਂ ਦੇਖ ਸਕਦੇ ਹੋ ਬੱਸਾਂ ਜਿਹੜੀਆਂ ਨੇ ਉਹ ਤਿਆਰ ਖੜੀਆਂ ਨੇ ਅਤੇ ਸਾਰੀਆਂ ਸੀਟਾਂ ਜਿਹੜੀਆਂ ਨੇ ਉਹ ਫੁੱਲ ਨੇ ਤਾਂ ਸ਼ਿਵਮ ਜੀ ਅਤੇ ਪੰਕਜ ਜੀ ਮੇਰੇ ਨਾਲ ਮੌਜੂਦ ਨੇ ਦੇਖ ਸਕਦੇ ਹੋ ਸਰ ਕਿਵੇਂ ਦਾ ਲੱਗ ਰਿਹਾ ਪਹਿਲਾਂ ਤਾਂ ਇਹ ਦੱਸੋ ਦੋ ਬੱਸਾਂ ਤੁਹਾਡੀਆਂ ਤਿਆਰ ਖੜੀਆਂ ਨੇ ਤਾਂ ਤੁਸੀਂ ਅੱਜ ਧਾਰਮਿਕ ਸਥਾਨ ਦਰਸ਼ਨ ਕਰਾਉਣ ਜਾ ਰਹੇ ਹੋ ਹਰ ਵਾਰ ਦੀ ਤਰ੍ਹਾਂ ਵਧੀਆ ਹੀ ਲੱਗ ਰਿਹਾ ਬਹੁਤ ਮਤਲਬ ਸਾਨੂੰ ਆਪ ਅਸੀਂ ਐਕਸਾਈਟਡ ਹੁੰਦੇ ਹਾਂ ਕਿ ਹਰ ਮਹੀਨੇ ਖਾਟੂ ਸ਼ਾਮ ਜੀ ਨੇ ਜਿਹੜੀ ਸੇਵਾ ਲਾਈ ਆ ਡਿਊਟੀ ਲਾਈ ਆ ਬਾਲਾ ਜੀ ਨੇ ਅਤੇ ਬੜਾ ਮਜ਼ਾ ਆਉਂਦਾ ਬਸ ਜਾ ਕੇ ਯਾਤਰਾ ਹਰੇਕ ਵਾਰੀ ਨਵੇਂ ਨਵੇਂ ਚਿਹਰੇ ਹੁੰਦੇ ਆ ਨਵੇਂ ਬੰਦੇ ਹੁੰਦੇ ਆ ਹਰੇਕ ਵਾਰੀ ਬੜੇ ਪੁਰਾਣੇ ਵੀ ਰਿਪੀਟ ਹੁੰਦੇ ਆ ਕਈ
ਅਤੇ ਬਹੁਤ ਅੱਛਾ ਲੱਗਦਾ ਜੀ। ਬਸ ਸਰ ਧਾਰਮਿਕ ਸਥਾਨਾਂ ਦੇ ਦਰਸ਼ਨ ਤਾਂ ਬਹੁਤ ਸਾਰੇ ਲੋਕ ਕਰਾ ਰਹੇ ਨੇ, ਬਹੁਤ ਸਾਰੇ ਬੱਸਾਂ ਵੀ ਜਾਂਦੀਆਂ ਨੇ, ਪਰ ਤੁਹਾਡੇ ਨਾਲ ਅਸੀਂ ਦੇਖਿਆ ਕਿ ਲੋਕ ਇੰਨਾ ਭਰੋਸਾ ਕਰਦੇ ਨੇ ਵੀ ਆ ਕੇ ਕਹਿੰਦੇ ਵੀ ਅਸੀਂ ਸ਼ਿਵਮ ਜੀ ਅਤੇ ਪੰਕਜ ਜੀ ਕਿੱਥੇ ਆ, ਉਹਨਾਂ ਨੂੰ ਮਿਲਾ ਦਿਓ ਅਤੇ ਅਸੀਂ ਬਸ ਅਗਲੀ ਟਿਕਟ ਬੁੱਕ ਕਰ ਲਈ। ਮੇਨ ਸਰ ਅਸੀਂ ਫੋਕਸ ਹੀ ਫੈਸਿਲਿਟੀ ਵੱਲ ਕੀਤਾ, ਹਰੇਕ ਦਾ ਕੰਫਰਟ ਹੋਵੇ, ਫੈਸਿਲਿਟੀ ਵਧੀਆ ਹੋਵੇ, ਖਾਣਾ ਪੀਣਾ ਵਧੀਆ ਹੋਵੇ, ਕਿਉਂਕਿ ਕਿਸੇ ਨੇ ਨਾ ਮਹੀਨੇ 'ਚ ਇੱਕ ਹਰ ਵਾਰੀ ਨਹੀਂ ਨਿਕਲਿਆ ਜਾ ਸਕਦਾ, ਕੋਈ 6 ਮਹੀਨੇ ਬਾਅਦ ਜਾਂਦਾ, ਸਾਲ ਬਾਅਦ ਜਾਂਦਾ, ਤਾਂ ਸਾਨੂੰ ਹੁੰਦਾ ਕਿ ਉਹ ਜੇ ਸਾਲ ਬਾਅਦ ਨਿਕਲਿਆ ਨਾ ਤਾਂ ਉਹਦੀ ਯਾਤਰਾ ਇੰਨੀ ਕਿ ਕੰਫਰਟੇਬਲ ਰਹੇ ਅਤੇ ਉਹਨੂੰ ਵੀ ਮਜ਼ਾ ਆਵੇ। ਬਸ ਪਰਿਵਾਰ ਬਿਲਕੁਲ ਬਹੁਤ ਵੱਧ ਰਿਹਾ ਜੀ, ਸਿਟੀ ਹੈਡਲਾਈਨਸ ਦਾ ਵੀ ਆ ਕਿ ਉਹਨਾਂ ਦੀ ਵਜ੍ਹਾ ਤੋਂ ਇੰਨਾ ਵੱਧ ਰਿਹਾ ਪਰਿਵਾਰ ਕਿ ਉਹ ਹਰ ਵਾਰੀ ਸਾਡੀ ਵੀਡੀਓ ਇੱਦਾਂ ਪ੍ਰਮੋਟ ਕਰਦੇ ਆ ਤਾਂ ਬਹੁਤ ਪਰਿਵਾਰ ਬਹੁਤ। ਪਹਿਲਾਂ ਮਹੀਨੇ ਦੇ ਵਿੱਚ ਤੁਸੀਂ ਇੱਕ ਵਾਰੀ ਜਾਂਦੇ ਹੁੰਦੇ ਸੀਗੇ ਅਤੇ ਹੁਣ ਮਹੀਨੇ ਦੇ ਵਿੱਚ ਦੂਜੀ ਵਾਰ ਤੁਹਾਡਾ ਪਲੈਨ ਇੱਕਦਮ ਹੀ ਬਣ ਜਾਂਦਾ ਹੈ। ਲੋਕਾਂ ਦੇ ਰਿਵਿਊ ਹੀ ਇੱਦਾਂ ਆ ਜਾਂਦੇ, ਇੰਨੀ ਵਾਰ ਲੋਕ ਕਹਿਣਾ ਸ਼ੁਰੂ ਕਰ ਦਿੰਦੇ ਕਿ ਲੈ ਕੇ ਜਾਓ ਲੈ ਕੇ ਜਾਓ, ਫਿਰ ਸਾਨੂੰ ਅਨਾਊਂਸ ਕਰਨਾ ਪੈਂਦਾ ਕਿਉਂਕਿ ਅਸੀਂ ਕਿਸੇ ਨੂੰ ਨਾਰਾਜ਼ ਵੀ ਨਹੀਂ ਕਰ ਸਕਦੇ, ਫਿਰ ਇਸ ਕਰਕੇ ਲੈ ਜਾਈਦਾ ਜੀ ਸਾਰਿਆਂ। ਹਾਂਜੀ ਸਰ, ਕੀ ਫੈਸਿਲਿਟੀਜ਼ ਦੇ ਰਹੇ ਹੋ ਇਸ ਵਾਰ? ਬਸ ਜੀ ਆਸ਼ੀਸ਼ਾਮ, ਫੈਸਿਲਿਟੀਜ਼ ਤਾਂ ਹਰ ਵਾਰ ਦੀ ਤਰ੍ਹਾਂ ਸੇਮ ਹੀ ਹੁੰਦੀਆਂ, ਬਸ ਲੋਕਾਂ ਦੇ ਵਧਣ ਦਾ ਕਾਰਨ ਇਹ ਕਿ ਮਤਲਬ ਸਾਡਾ ਐਕਚੁਅਲੀ ਫੈਮਿਲੀ ਐਟਮੋਸਫੇਅਰ ਹੁੰਦਾ ਬੱਸ ਦੇ ਵਿੱਚ, ਹਰ ਇੱਕ ਦੇ ਨਾਲ ਮਤਲਬ ਅਟੈਚਮੈਂਟ ਇੱਦਾਂ ਹੋ ਜਾਂਦੀ ਹੈ ਜਾ ਕੇ ਕਿ ਮਤਲਬ ਉਹ ਅਗਲੇ ਲੱਗਦੇ ਨਹੀਂ ਕਿ ਕੋਈ ਪਹਿਲੀ ਵਾਰੀ ਜਾ ਰਿਹਾ ਜਾਂ ਕੋਈ ਦੂਜੀ ਵਾਰ ਜਾ ਰਿਹਾ। ਤੁਸੀਂ ਹੁਣ ਦੇਖਿਆ ਹੋਊਗਾ ਲੇਡੀਜ਼ ਇਕੱਲੀਆਂ, ਬੱਚੇ ਇਕੱਲੇ ਨਾਲ, ਲੇਡੀਜ਼ ਬੱਚੇ ਲੈ ਜਾਏ ਲੈ ਕੇ ਜਾ ਰਹੇ ਹੈ, ਨਾਲ ਜੈਂਟਸ ਕੋਈ ਨਹੀਂ ਜਾਂਦਾ, ਕਿਉਂਕਿ ਉਹਨਾਂ ਨੂੰ ਸਾਡੇ 'ਤੇ ਇੱਕ ਮਤਲਬ ਭਰੋਸਾ ਬਣ ਗਿਆ, ਕੁਛ ਖਾਟੂ ਸ਼ਾਮ ਜੀ ਦੀ ਠਾਕੁਰ ਦੀ ਕਿਰਪਾ ਕਿ ਉਹਦੇ ਕਰਕੇ ਸਾਡਾ ਮਤਲਬ ਭਰੋਸਾ ਦੋਨਾਂ ਦਾ ਬਣ ਗਿਆ ਕਿ ਯਾਰ ਨਹੀਂ ਇੱਥੇ ਇੱਥੇ ਸਾਡਾ ਫੈਮਿਲੀ ਵਾਲਾ ਐਟਮੋਸਫੇਅਰ ਹੈ, ਇੱਥੇ ਲੇਡੀਜ਼ ਔਰ ਬੱਚੇ ਸੇਫ ਹੈ ਔਰ ਤਾਂ ਹੀ ਉਹ ਸਾਰੇ ਆਪਣੇ ਨਾਲ ਸਾਡੇ ਚੱਲਦੇ ਨੇ ਔਰ ਤਾਂ ਹੀ ਉਹਦੇ ਕਰਕੇ ਸਾਡੀ ਫੈਮਿਲੀ ਵੱਧ ਰਹੀ ਹੈ। ਕੁਛ ਫੈਸਿਲਿਟੀਜ਼ ਦਾ ਜਿੱਦਾਂ ਤੁਹਾਨੂੰ ਸ਼ਿਵਮ ਨੇ ਦੱਸਿਆ ਕਿ ਫੈਸਿਲਿਟੀਜ਼ ਦਾ ਅਸੀਂ ਮਤਲਬ ਪੂਰਾ ਧਿਆਨ ਰੱਖੀਦਾ, ਕੋਈ 6 ਮਹੀਨੇ ਬਾਅਦ ਜਾ ਰਿਹਾ ਕੋਈ ਹੁਣ ਜਾ ਰਿਹਾ ਵੀ ਅਗਲੇ ਨੂੰ ਕੋਈ ਦਿੱਕਤ ਨਾ ਹੋਵੇ ਤਾਂ ਕਿ ਅਗਲਾ ਕਹੇ ਯਾਰ ਨਹੀਂ ਜੇ ਮੈਂ 2-4 ਮਹੀਨੇ ਬਾਅਦ ਨਿਕਲਿਆ ਤਾਂ ਮੈਨੂੰ ਬਹੁਤ ਵਧੀਆ ਰਿਹਾ। ਕਿੰਨੇ ਦਿਨ ਦਾ ਟੂਰ ਹੈ ਇਹ? 2 ਦਿਨ ਦਾ।